ਪੁਲਿਸ ਮੁਕਾਬਲੇ 'ਚ ਮਾਰੇ ਗਏ ਖਤਰਨਾਕ ਗੈਂਗਸਟਰ ਵਿੱਕੀ ਗੌਂਡਰ ਦੇ ਐਨਕਾਊਂਟਰ ਤੋਂ ਬਾਅਦ ਪੰਜਾਬ ਪੁਲਿਸ ਗੈਂਗਸਟਰਾਂ ਦੇ ਖਿਲਾਫ ਸਰਗਰਮ ਨਜ਼ਰ ਆ ਰਹੀ ਹੈ। ਇਸੇ ਤਹਿਤ ਖੰਨਾ ਪੁਲਿਸ ਨੇ ਪੰਜਾਬ ਦੇ ਚੋਟੀ ਦੇ ਗੈਂਗਸਟਰ ਤੇ ਵਿੱਕੀ ਗੌਂਡਰ ਦੇ ਸਾਥੀ ਤੀਰਥ ਸਿੰਘ ਢਿਲਵਾਂ ਨੂੰ ਅਸਲੇ ਸਣੇ ਕਾਬੂ ਕਰ ਲਿਆ। ਪੁਲਿਸ ਦੀ ਗ੍ਰਿਫਤ ਵਿੱਚ ਖੜਾ ਤੀਰਥ ਢਿਲਵਾਂ ਕੋਈ ਆਮ ਮੁਜਰਮ ਨਹੀਂ, ਸਗੋਂ ਜ਼ੁਲਮ ਦੀ ਦੁਨੀਆ ਦਾ ਅਜਿਹਾ ਕਰਿੰਦਾ ਜਿਸ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਤੀਰਥ ਦੇ ਸਿਰ 'ਤੇ 2 ਲੱਖ ਦਾ ਇਨਾਮ ਸੀ। ਤੀਰਥ ਨੂੰ ਇੰਟੈਲੀਜੈਂਸ ਇਨਪੁੱਟ ਦੇ ਆਧਾਰ 'ਤੇ ਨਾਕੇਬੰਦੀ ਦੇ ਦੌਰਾਨ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਵੇਲੇ 32 ਬੋਰ ਪਿਸਟਲ ਅਤੇ ਇੱਕ ਇੰਡੀਕਾ ਕਾਰ ਵੀ ਬਰਾਮਦ ਹੋਈ ਹੈ। ਪੁਲਿਸ ਮਹਿਕਮੇ ਦੇ ਅਧਿਕਾਰੀਆਂ ਦੀ ਮੰਨੀਏ ਤਾਂ ਤੀਰਥ ਢਿਲਵਾਂ ਇਕੱਲਾ ਕਾਰ ਵਿੱਚ ਸਵਾਰ ਹੋ ਕੇ ਕਿਤੇ ਜਾ ਰਿਹਾ ਸੀ ਕਿ ਉਸ ਨੂੰ CIA ਸਟਾਫ ਦੀ ਟੀਮ ਨੇ ਕਾਬੂ ਕਰ ਲਿਆ। ਜਲੰਧਰ ਜ਼ੋਨ ਦੇ IG ਅਰਪਿਤ ਸ਼ੁਕਲਾ ਨੇ ਦੱਸਿਆ ਕਿ A ਕੈਟਾਗਰੀ ਦੇ ਇਸ ਗੈਂਗਸਟਰ ਨੇ ਗੈਂਗਸਟਰ ਸੁੱਖਾ ਕਾਲਮਾ ਅਤੇ ਰੌਕੀ ਕਤਲਕਾਂਡ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਹਾਲ ਹੀ ਵਿੱਚ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਗੈਂਗਸਟਰ ਵਿੱਕੀ ਗੌਂਡਰ, ਪ੍ਰੇਮਾ ਲਾਹੌਰੀਆ ਅਤੇ ਜੈਪਾਲ ਭੁੱਲਰ ਦੇ ਨਾਲ ਵੀ ਇਸ ਦੀਆਂ ਨਜ਼ਦੀਕੀਆਂ ਸਨ। ਖੰਨਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਕਿ ਉਹਨਾਂ ਨੇ ਪੰਜਾਬ ਦਾ ਇੱਕ ਟੌਪ ਗੈਂਗਸਟਰ ਤੀਰਥ ਸਿੰਘ ਢਿਲਵਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਪਾਈ। ਇਹ ਜਿਹੜਾ ਗੈਂਗਸਟਰ ਹੈ ਤੀਰਥ ਸਿੰਘ, ਸਨ ਆਫ ਲਕਸ਼ਮਣ ਸਿੰਘ, ਰੈਜੀਡੈਂਟ ਆਫ ਢਿਲਵਾਂ, ਪੁਲਿਸ ਸਟੇਸ਼ਨ ਬਾਜਾਖਾਨਾ, ਡਿਸਟ੍ਰਿਕਟ ਫਰੀਦਕੋਟ, ਇਹ ਪੰਜਾਬ ਦਾ ਇੱਕ ਟੌਪ ਕੈਟੇਗਰੀ ਦਾ ਗੈਂਗਸਟਰ ਹੈ ਜੋ ਬਹੁਤ ਪੰਜਾਬ ਦੀ ਵੱਡੀ ਵਾਰਦਾਤਾਂ ਦੇ ਵਿੱਚ ਸ਼ਾਮਿਲ ਰਿਹਾ ਹੈ, ਜਿਸ ਦੇ ਵਿੱਚ ਜਿਹੜਾ ਸੁੱਖਾ ਕਾਲਮਾ 'ਤੇ ਮਰਡਰ ਹੋਇਆ ਉਸਦੇ ਵਿੱਚ ਇਹ ਸ਼ਾਮਿਲ ਸੀ, ਜਿਹੜਾ ਰੌਕੀ ਗੈਂਗਸਟਰ ਦਾ ਕਤਲ ਹੋਇਆ ਹਿਮਾਚਲ ਦੇ ਵਿੱਚ ਉਸਦੇ ਵਿੱਚ ਸ਼ਾਮਿਲ ਸੀ। ਇਸ ਤੋਂ ਇਲਾਵਾ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਦੇ ਜਿਹੜੇ ਵੱਡੇ ਵੱਡੇ ਇੰਸੀਡੈਂਟਸ ਹੋਏ ਆ ਉਸਦੇ ਵਿੱਚ ਇਹਦਾ ਸ਼ਾਮਿਲ ਹੋਣਾ ਪਾਇਆ ਗਿਆ ਹੈ। ਔਰ ਖੰਨਾ ਪੁਲਿਸ ਨੂੰ ਇਸ ਦੀ ਇਤਲਾਹ ਸੀ। DG ਸਾਹਿਬ ਦੇ ਜਿਹੜਾ ਇੱਕ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਹੈ ਗੈਂਗਸਟਰਸ ਦੇ ਅਗੇਂਸਟ, ਉਸਦੇ ਵਿੱਚ ਮਿਸਟਰ ਨਵਜੋਤ ਮਾਹਲ ਨੇ ਆਪ ਆਪਣੀ ਟੀਮ ਬਣਾ ਕੇ ਬੜੇ ਤਰੀਕੇ ਨਾਲ ਇਸ ਨੂੰ ਗ੍ਰਿਫਤਾਰ ਕੀਤਾ। ਇਹਦੇ ਕੋਲੋਂ ਇੱਕ ਇੰਡਿਕਾ ਕਾਰ ਔਰ ਇੱਕ 30 ਬੋਰ ਦਾ ਪਿਸਟਲ ਔਰ 6 ਲਾਈਵ ਕਾਰਟ੍ਰਿਜਸ ਬਰਾਮਦ ਹੋਇਆ। ਇਹ ਜਿਹੜਾ ਗੈਂਗਸਟਰ ਹੈ ਇਹ ਵਿੱਕੀ ਗੌਂਡਰ ਔਰ ਪ੍ਰੇਮਾ ਲਾਹੌਰੀਆ ਵਗੈਰਾ ਦਾ ਕਾਫੀ ਕਲੋਜ਼, ਜੈਪਾਲ ਦਾ ਕਾਫੀ ਕਲੋਜ਼ ਐਸੋਸੀਏਟ ਰਿਹਾ ਔਰ ਉਹਨਾਂ ਦੇ ਨਾਲ ਕਾਫੀ ਵੱਡੀ ਵਾਰਦਾਤਾਂ ਦੇ ਵਿੱਚ ਇਹ ਆਪ ਸ਼ਾਮਿਲ ਹੈ। ਉਧਰ ਪੰਜਾਬ ਪੁਲਿਸ ਵੱਲੋਂ ਹੋਰ ਗੈਂਗਸਟਰਾਂ ਖਿਲਾਫ਼ ਕੀਤੀ ਜਾਣ ਵਾਲੀ ਕਾਰਵਾਈ ਦੇ ਸੰਬੰਧੀ ਅਰਪਿਤ ਸ਼ੁਕਲਾ ਨੇ ਕਿਹਾ ਕਿ ਪੰਜਾਬ ਵਿੱਚ ਅਜੇ 4-5 A ਕੈਟਾਗਰੀ ਦੇ ਗੈਂਗਸਟਰ ਪੁਲਿਸ ਦੀ ਪਹੁੰਚ ਤੋਂ ਬਾਹਰ ਨੇ ਜਿਨ੍ਹਾਂ ਨੂੰ ਜਲਦੀ ਦਬੋਚ ਲਿਆ ਜਾਵੇਗਾ। ਦੇਖੋ ਹੁਣ ਸਿਰਫ 5-6 ਇਸ ਤਰ੍ਹਾਂ ਦੇ ਜਿਹੜੇ ਟੌਪ ਕੈਟੇਗਰੀ ਅਸੀਂ ਜਿਹਨੂੰ ਕਹਿੰਦੇ ਆ ਜਿਹੜੇ ਔਰਗਨਾਈਜ਼ਰਸ ਹੈ ਔਰ ਜਿਹੜੇ ਸਾਡੇ ਬੱਚਿਆਂ ਨੂੰ ਇਸ ਪਾਸੇ ਨੂੰ ਤੁਰਨ ਲਈ ਪ੍ਰੇਰਿਤ ਕਰਦੇ ਆ, 5-6 ਇਸ ਤਰ੍ਹਾਂ ਦੇ ਰਹਿ ਗਏ ਆ, ਉਹਨਾਂ ਦੇ ਖਿਲਾਫ਼ ਵੀ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ 'ਚ ਆਪਰੇਸ਼ਨ ਚੱਲ ਰਹੇ ਆ। ਮੈਨੂੰ ਉਮੀਦ ਹੈ ਬਹੁਤ ਛੇਤੀ ਉਹਨਾਂ ਦਾ ਵੀ ਖਿਲਾਫ਼ ਉਹਨਾਂ ਨੂੰ ਵੀ ਫੜਨ 'ਚ ਅਸੀਂ ਕਾਮਯਾਬ ਹੋਵਾਂਗੇ। ਤੀਰਥ ਢਿਲਵਾਂ ਦੀ ਇਸ ਗ੍ਰਿਫਤਾਰੀ ਤੋਂ ਬਾਅਦ ਜਿੱਥੇ ਵੱਡੇ ਖੁਲਾਸੇ ਹੋਣ ਦੀ ਉਮੀਦ ਬੱਝੀ ਹੈ, ਉੱਥੇ ਸੂਬੇ ਵਿੱਚ ਸਰਗਰਮ ਬਾਕੀ ਗੈਂਗਸਟਰਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਹੈ। ਜਲੰਧਰ ਤੋਂ ਮਨਵੀਰ ਸੱਭਰਵਾਲ, D5 ਚੈਨਲ ਪੰਜਾਬੀ।